ਸ੍ਰੀ ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਤੁਮ ਸਰਣਾਈ ਆਇਆ ਠਾਕੁਰ ਤੁਮ ਸਰਣਾਈ ਆਇਆ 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 ਠਾਕੁਰ ਤੁਮ ਸਰਣਾਈ ਆਇਆ ਉਤਰ ਗਯੋ ਮੇਰੇ ਮਨ ਕਾ ਸੰਸਾ ਜਪਤੇ ਦਰਸ਼ਨ ਪਾਇਆ ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ ਦੁੱਖ ਨਾਠੇ ਸੁਖ ਸਹਿਜ ਸਮਾਏ ਅੰਦ ਅੰਦ ਗੁਣ ਗਾਇਆ ਬਾਹਾਂ ਪਕੜ ਕੱਢ ਲਈ ਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ ਕਹੁ ਨਾਨਕ ਗੁਰ ਬੰਧਨ ਕਾਟੇ ਬਿਛੜਤ ਆਨ ਮਿਲਾਇਆ ਤੁਮ ਸਰਣਾਈ ਆਇਆ ਠਾਕੁਰ ਤੁਮ ਸਰਣਾਈ ਆਇਆ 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 ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੂ ਦੁਆਰ ਵਾਹੇ ਗਹੀ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਭਜ ਰਾਮ ਭਜ ਜਨਮ ਫਿਰਾਤ ਹੈ ਰਾਮ ਭਜ ਜਨਮ ਫਿਰਾਤ ਹੈ ਰਾਮ ਭਜ ਜਨਮ ਫਿਰਾਤ ਹੈ
राम पज राम पज जन्म से रात है, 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 राम पज जन्म से रात है। कहाँ बार बार हम जतन क्यों गवार, कहाँ बार बार हम जतन क्यों गवार, बिन सतन लगे बार और समगात है, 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 राम पज जन्म से रात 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 है। सकल परमदार दे गोविंद को नाम ले, सकल परमदार दे को नाम ले, अंतवार संग तेरे ए है एक जात है, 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 राम पज जन्म से रात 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 है। बिख्या बिख ज्यों बिसार प्रभ को जस ही ये सार, बिख्या बिख ज्यों बिसार प्रभ को जस ही ये सार, बिख्या बिख ज्यों बिसार प्रभ को जस ही ये सार, नानक जन कहे पुकार ओसर बेहात है,
नानक जन कह पुकार अवसर बेहात है। नानक जन कह पुकार अवसर बेहात है। नानक जन कह पुकार अवसर बेहात है। राम पाज जन्म फिरात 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 है। तोहो कह बार बार समझत नह क्यों गवार। कहो कहां बार बार समझत नह क्यों गवार। दिन सत नह लगे बार और समगात है। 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 राम पाज जन्म फिरात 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 है। वाहिगुरु। बीत जय है जन्म अकाज रे। बीत जय है जन्म अकाज रे। बीत जय है बीत जय है जन्म अकाज रे। बीत जय है जन्म अकाज रे। जन्म अकाज रे। जन्म अकाज रे। जन्म अकाज रे। बीत जय है जन्म अकाज रे। बीत जय है बीत जय है। निस दिन सुन के प्राण समझत नहरे अजान। निस दिन सुन के प्राण समझत नहरे अजान। काल तो पहुंचो यान कहां जय पाजरे। काल तो पहुंचो आन कहां जय पाजरे। कहां जय पाजरे। बीत जय है जन्म अकाज रे। बीत जय है जन्म अकाज रे। बीत जय है जन्म अकाज रे। जन्म अकाज रे। जन्म अकाज रे। जन्म अकाज रे। बीत जय है जन्म अकाज रे। बीत जय है बीत जय है।
आखिर जो मान्यो दे सो तो तेरो होए है खे। आखिर जो मान्यो दे सो तो तेरो होए है खे, क्यों ना हर को नाम ले मूर्ख निलाज रे। क्यों ना हर को नाम ले मूर्ख निलाज रे, मूर्ख निलाज रे। बीत जह बीत जह जन्म अकाज रे, बीत जह जन्म अकाज रे, बीत जह जन्म अकाज रे, जन्म अकाज रे। जन्म अकाज रे, जन्म अकाज रे, बीत जह जन्म अकाज रे, बीत जह बीत जह। राम भगत ही ये आ छाड़ दे ते मन को मार। राम भगत ही ये आ छाड़ दे ते मन को मार, नानक जाने हे बखान जग में बिराज रे। नानक जाने हे बखान जग में बिराज रे, जग में बिराज रे। बीत जह जन्म अकाज रे, बीत जह जन्म अकाज रे, बीत जह जन्म अकाज रे, जन्म अकाज रे। जन्म अकाज रे, जन्म अकाज रे, बीत जह जन्म अकाज रे, बीत जह जन्म अकाज रे, बीत जह। वाहिगुरु। Thank you.
ਸਾਧ ਸੰਗਤ ਆਪ ਸਭ ਮਾਈ ਭਾਈ ਜਿਤਨੇ ਵੀ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ ਆਪਣੀ ਰਸਨਾ ਦੀ ਸਫਲਤਾ ਵਾਸਤੇ ਸ਼ਬਦ ਵਿੱਚ ਬੋਲਣ ਦੀ ਖੇਚਲ ਕਰੋ ਪਹਿਲੇ ਹਿੱਸੇ ਵਿੱਚ ਦਾਸ ਬੋਲੇਗਾ ਦੂਸਰੇ ਹਿੱਸੇ ਵਿੱਚ ਸਭ ਭਾਈ ਔਰ ਤੀਸਰੇ ਹਿੱਸੇ ਵਿੱਚ ਸਭ ਬੀਬੀਆਂ ਵੀ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਬਣਾਓ ਤੂੰ ਮੇਰੇ ਪ੍ਰਾਣ ਅਧਾਰੇ ਪ੍ਰਭ ਜੀ ਤੂੰ ਮੇਰੇ ਪ੍ਰਾਣ ਅਧਾਰੇ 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 ਪ੍ਰਭਨੀ ਤੂੰ ਮੇਰੇ ਪ੍ਰਾਣ ਅਧਾਰੇ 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 ਮੇਰੇ ਪ੍ਰਾਣ ਅਧਾਰੇ ਸਭ ਜੀ ਤੂੰ ਮੇਰੇ ਪ੍ਰਾਣ ਅਧਾਰੇ ਪ੍ਰਾਣ ਅਧਾਰੇ ਮੇਰੇ ਪ੍ਰਾਣ ਅਧਾਰੇ ਮੇਰੇ ਪ੍ਰਾਣ ਅਧਾਰੇ ਪ੍ਰਭ ਜੀ ਮੇਰੇ ਪ੍ਰਾਣ ਅਧਾਰੇ ਪ੍ਰਭ ਜੀ ਤੂੰ ਮੇਰਾ ਪ੍ਰਾਣ ਅਧਾਰੈ ਨਮਸਕਾਰ ਡੰਡੋਤ ਵੰਦਨਾ ਅਨਕ ਵਾਰ ਜਉ ਬਾਰੈ ਉਠਤ ਬੈਠਤ ਸੋਭਤ ਜਾਗਤ ਇਹ ਮਨ ਤੁਜੈ ਚਿਤਾਰੈ ਸੁਖ ਦੁਖ ਇਸ ਮਨ ਕੀ ਬਿਰਥਾ ਤੁਝ ਹੀ ਆਗੈ ਸਾਰੈ ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ
तुम है मेरा परिवार, जो तुम करो सोई पल हमरे। एक नानक सुख चरण नारे, प्रभ जी तू मेरे प्राण अधारे, मेरे प्राण अधारे, मेरे प्राण अधारे। तू मेरे प्राण अधारे, तू मेरे प्राण अधारे, तू मेरे प्राण अधारे, प्रभु जी तू मेरे प्राण अधारे। तू मेरे प्राण अधारे, मेरे प्राण अधारे, मेरे प्राण अधारे, भक्ति तू मेरे प्राण अधारे। प्राण अधारे, मेरे प्राण अधारे, मेरे प्राण अधारे, प्रभु जी तू मेरे प्राण अधारे। ਸਾਰੀ ਸੰਗਤ ਕਾਫੀ ਸਮੇਂ ਤੋਂ ਆਪ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ ਹੋ। ਹੋਰ ਕੁਝ ਸਮੇਂ ਵਾਸਤੇ ਆਪਣੀਆਂ ਚਿੱਤ ਬਿਰਤੀਆਂ ਇਕਾਗਰ ਕਰੋ, ਆਪਣੇ ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੋ, ਤਾਂ ਜੋ ਮਨ ਦੀ ਇਕਾਗਰਤਾ ਔਰ ਬਿਰਤੀ ਦੀ ਅੰਤਰਮੁਖਤਾ ਦੁਆਰਾ ਆਪਾਂ ਗੁਰਬਾਣੀ ਦੇ ਕੀਰਤਨ ਔਰ ਗੁਰਮਤ ਦੀਆਂ ਵਿਚਾਰਾਂ ਤੋਂ ਪੂਰਾ ਪੂਰਾ ਲਾਭ ਉਠਾ ਸਕੀਏ। ਭਾਈ ਗੁਰਦਾਸ ਜੀ ਦਾ ਕਥਨ ਹੈ ਕਿ ਮੈਂ ਉਹਨਾਂ ਸਿੱਖਾਂ ਤੋਂ ਸਦਕੇ ਕੁਰਬਾਨ ਜਾਂਦਾ ਹਾਂ ਜਿਹੜੀ ਸ਼ਰਧਾ ਔਰ ਪ੍ਰੇਮ ਦੇ ਨਾਲ ਗੁਰੂ ਸਾਹਿਬਾਨ ਦੇ ਦਿਹਾੜੇ ਗੁਰਪੁਰਬ ਮਨਾਉਂਦੇ। ਗੁਰਬਾਣੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਾਉਂਦੇ। ਅੱਜ ਆਪ ਆਪਣੇ ਵਿਹਾਰ ਘਰ ਛੱਡ ਕੇ, ਭਾਵੇਂ ਛੁੱਟੀ ਦਾ ਦਿਨ ਹੈ, ਫਿਰ ਵੀ ਆਪ ਦੂਰੇ ਨੇੜਿਓਂ ਚੱਲ ਕੇ
ਸਤਿਗੁਰੂ ਜੀ ਦੀ ਚਰਨ ਸ਼ਰਨ ਵਿੱਚ ਆਏ ਹੋ। ਹੁਣ ਸ਼ਾਇਦ ਇਹ ਗੱਲ ਤੁਹਾਡੀ ਜਾਣਕਾਰੀ ਵਿੱਚ ਹੋਵੇ ਵੀ ਅੱਜ ਵੈਰਾਗ ਔਰ ਤਿਆਗ ਦੀ ਮੂਰਤ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਹੈ। ਆਪਣੇ ਗੁਰੂ ਪੀਰਾਂ ਦੇ ਕੀਤੇ ਉਪਕਾਰਾਂ ਨੂੰ, ਉਹਨਾਂ ਨੇ ਕੁਰਬਾਨੀਆਂ ਨੂੰ ਯਾਦ ਰੱਖਣਾ, ਉਹਨਾਂ ਤੋਂ ਪ੍ਰੇਰਨਾ ਲੈਣੀ, ਉਹਨਾਂ ਦੇ ਪੈਰੋਕਾਰਾਂ ਦਾ ਪਰਮ ਧਰਮ ਹੋਇਆ ਕਰਦਾ ਹੈ। ਇਹ ਇਨਸਾਨੀਅਤ ਹੈ। ਜੇ ਕੋਈ ਦੂਸਰਾ ਬੰਦਾ ਤੁਹਾਡੇ ਉੱਪਰ ਕੋਈ ਅਹਿਸਾਨ ਕਰੇ, ਜ਼ਰੂਰਤ ਵੇਲੇ ਲੋੜ ਵੇਲੇ ਤੁਹਾਡੇ ਕੰਮ ਆਵੇ, ਦੁੱਖ ਸੁੱਖ ਦੇ ਵਿੱਚ ਤੁਹਾਡਾ ਭਾਈਵਾਲ ਬਣੇ, ਤੁਸੀਂ ਉਹਦੇ ਕੀਤੇ ਅਹਿਸਾਨ ਪ੍ਰਤੀ ਹਮੇਸ਼ਾ ਕ੍ਰਿਤਗ ਰਹਿੰਦੇ ਹੋ। ਅੱਜ ਇਸ ਮੁਲਕ ਦੇ ਵਿੱਚ ਥੈਂਕਸ ਗਿਵਿੰਗ ਦਾ ਇਹ ਤਿਉਹਾਰ ਮਨਾਇਆ ਜਾ ਰਿਹਾ ਇੱਕ ਤਰੀਕੇ ਦੇ ਨਾਲ। ਇਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਫੈਸਟੀਵਲਸ ਹੁੰਦੇ ਨੇ, ਇਸੇ ਤਰ੍ਹਾਂ ਜਿਹੜੀ ਇੱਥੋਂ ਦੀ ਸੰਸਕ੍ਰਿਤੀ ਹੈ, ਜਿਹੜੀਆਂ ਇੱਥੋਂ ਦੀਆਂ ਰਵਾਇਤਾਂ ਨੇ, ਇੱਥੋਂ ਦੀਆਂ ਟ੍ਰੈਡੀਸ਼ਨਸ, ਇੱਥੋਂ ਦੇ ਆਪਣੇ ਤਿਉਹਾਰ ਨੇ, ਇਹਨਾਂ ਤਿਉਹਾਰਾਂ ਦੇ ਪਿੱਛੇ ਵੀ ਕੋਈ ਲੈਸਨ, ਕੋਈ ਸਬਕ ਹੁੰਦਾ ਹੈ। ਇਹਨਾਂ ਦੇ ਪਿੱਛੇ ਵੀ ਸੋਚ ਕੰਮ ਕਰਦੀ ਹੈ। ਜਿਹੜਾ ਇੱਥੇ ਇਹ ਥੈਂਕਸ ਗਿਵਿੰਗ ਮਨਾਇਆ ਜਾਂਦਾ ਹੈ, ਉਹ ਸਾਧ ਸੰਗਤ ਤਾਤਪਰ ਜਿਸਦਾ ਵੀ ਇਹੋ ਹੀ ਹੈ ਕਿ ਕਿਸੇ ਦੇ ਕੀਤੇ ਉਪਕਾਰ ਪ੍ਰਤੀ ਅਹਿਸਾਨਮੰਦ ਹੋਣਾ। ਜਿਸ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਤਮਾਮ ਜੂਨੀਆਂ ਦੀ ਸਰਦਾਰ ਦੇਹੀ ਮਾਨਵਤਾ ਨੂੰ ਬਖਸ਼ਿਆ, ਜਿਸਨੇ ਸਾਨੂੰ ਦੇਖਣ ਵਾਸਤੇ ਅੱਖਾਂ ਦਿੱਤੀਆਂ, ਬੋਲਣ ਵਾਸਤੇ ਜ਼ਬਾਨ ਦਿੱਤੀ, ਸੁਣਨ ਵਾਸਤੇ ਕੰਨ ਦਿੱਤੇ, ਕੰਮ ਕਰਨ ਵਾਸਤੇ ਹੱਥ ਦਿੱਤੇ, ਚੱਲਣ ਵਾਸਤੇ ਪੈਰ ਦਿੱਤੇ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਅਰੋਗਤਾ ਬਖਸ਼ੀ, ਜਿਸਨੇ ਇੱਥੇ ਸਾਡੇ ਜ਼ਿੰਦਾ ਰਹਿਣ ਵਾਸਤੇ ਅਨੁਕੂਲ ਵਾਤਾਵਰਨ ਬਣਾਇਆ, ਪੀਣ ਵਾਸਤੇ ਪਾਣੀ, ਖਾਣ ਵਾਸਤੇ ਭੋਜਨ, ਸਾਹ ਲੈਣ ਵਾਸਤੇ ਆਕਸੀਜਨ, ਇਹ ਆਪਾਂ ਨੂੰ ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਪ੍ਰਾਪਤ ਹੋ ਜਾਂਦੇ ਹਨ। ਪਾਣੀ ਨੂੰ ਹਾਸਲ ਕਰਨ ਵਾਸਤੇ ਕਿੰਨਾ ਕੁ ਯਤਨ ਕਰਨਾ ਪੈਂਦਾ ਹੈ, ਖਾਣ ਵਾਸਤੇ ਭੋਜਨ ਇਹ ਥੋੜ੍ਹੇ ਜਿਹੇ ਪੁਰਸ਼ਾਰਥ ਦੇ ਨਾਲ ਹੀ ਮਿਲ ਜਾਂਦਾ ਹੈ। ਜੇ ਜ਼ਿੰਦਗੀ ਦਾ ਨਿਸ਼ਾਨਾ, ਜ਼ਿੰਦਗੀ ਦਾ ਮਨੋਰਥ ਸਿਰਫ ਇੱਥੋਂ ਤੱਕ ਹੀ ਸੀਮਿਤ ਕਰ ਲਿਆ ਜਾਵੇ, ਜ਼ਿੰਦਗੀ ਦੀਆਂ ਜ਼ਰੂਰਤਾਂ ਉਹਨਾਂ ਨੂੰ ਕਾਬੂ ਵਿੱਚ ਰੱਖਿਆ ਜਾਵੇ, ਕਿਫਾਇਤ ਸੰਜਮ ਵਾਲਾ ਜੀਵਨ ਹੋਵੇ, ਫਿਰ ਜ਼ਿੰਦਗੀ ਜਿਉਣ ਵਾਸਤੇ ਕੀ ਚਾਹੀਦਾ ਹੈ, ਖਾਣ ਵਾਸਤੇ ਭੋਜਨ, ਪੀਣ ਵਾਸਤੇ ਪਾਣੀ, ਇਹ ਤਾਂ ਆਪਾਂ ਨੂੰ ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਮਿਲ ਜਾਂਦਾ ਹੈ। ਔਰ ਸਾਹ ਲੈਣ ਵਾਸਤੇ ਆਕਸੀਜਨ, ਇਹਦੇ ਵਾਸਤੇ ਤਾਂ ਆਪਾਂ ਕੁਝ ਪੇ ਵੀ ਨਹੀਂ ਕਰਦੇ। ਇਹ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਮੁਫਤ ਦੇ ਵਿੱਚ ਹੀ ਦਾਤਾਂ ਬਖਸ਼ੀਆਂ ਨੇ, ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਪ੍ਰਾਪਤ ਹੋ ਜਾਂਦੀਆਂ ਨੇ। ਇਹ ਬਖਸ਼ਿਸ਼ਾਂ ਪ੍ਰਾਪਤ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਨਹੀਂ ਕਰਨਾ ਚਾਹੀਦਾ। ਜਿਨ ਜੀਉ ਪਿੰਡ ਮੁੱਖ ਨੱਕ ਦੀਆ, ਵਰਤਣ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੋਗਾਣੀ, ਜਿਨ ਦੀਏ ਸੁਚਿਤ ਨਾ ਆਵਈ, ਪਸ਼ੂ ਹੋਂ ਕਰ ਜਾਣੀ।
ਉਹ ਸਾਰਸੰਗ ਜੇਤਾ ਆਪਣੇ ਮਨਾਂ ਦੇ ਵਿੱਚ ਉਸ ਪਰਮਾਤਮਾ ਦੇ ਕੀਤੇ ਉਪਕਾਰਾਂ ਪ੍ਰਤੀ ਕ੍ਰਿਤਗਤਾ ਹੈ। ਫਿਰ ਤਿਹਾ ਆਪਾਂ ਇਨਸਾਨ ਔਰ ਜੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਪਾਸੋਂ ਇੰਨੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਉਸਨੂੰ ਭੁੱਲ ਬੈਠੇ ਹਾਂ, ਸਾਰ ਸੰਗਤ ਫਿਰ ਹਾਂ ਆਪਾਂ ਅਹਿਸਾਨ ਫਰਾਮੋਸ਼ ਅਕਿਰਤ ਘਣ ਭਾਰੇ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਅਕਾਲ ਪੁਰਖ ਵਾਹਿਗੁਰੂ ਨੇ ਇਹ ਧਰਮ ਕਮਾਉਣ ਵਾਸਤੇ ਧਰਤੀ ਸਾਜੀ ਹੈ। ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਇਹ ਧਰਮ ਕਮਾਉਣ ਵਾਸਤੇ ਬਣਾਈ ਹੈ ਅਕਾਲ ਪੁਰਖ ਨੇ। ਜੇ ਤਾਂ ਇਸ ਧਰਤੀ 'ਤੇ ਰਿਹਾ ਕਿ ਆਪਾਂ ਧਰਮ ਕਮਾ ਰਹੇ ਹਾਂ, ਜੇ ਤਾਂ ਆਪਾਂ ਧਰਮੀ ਬਣ ਗਏ ਹਾਂ ਉਹ ਸਾਰ ਸੰਗਤ ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਕੀਤੇ ਉਸ ਅਹਿਸਾਨ ਪ੍ਰਤੀ ਕ੍ਰਿਤਗਤਾ ਹੈ ਜੋ ਉਸਨੇ ਸਾਡੇ ਜ਼ਿੰਦਾ ਰਹਿਣ ਵਾਸਤੇ ਇਹ ਅਨੁਕੂਲ ਵਾਤਾਵਰਨ ਬਣਾਇਆ। ਹੋਰ ਕਿੰਨੇ ਗ੍ਰਹਿ ਨੇ, ਬੜੇ ਯਤਨ ਕੀਤੇ ਜਾਂਦੇ ਨੇ, ਅੱਜ ਕੱਲ੍ਹ ਅਰਬਾਂ ਖਰਬਾਂ ਬਿਲੀਅਨਾਂ ਦੇ ਵਿੱਚ ਜਾਂ ਬਲਕਿ ਬਿਲੀਅਨਾਂ ਦੇ ਵਿੱਚ ਡਾਲਰ ਖਰਚ ਕੀਤੇ ਜਾਂਦੇ ਨੇ ਵੀ ਸਾਨੂੰ ਕਿਤੇ ਕੋਈ ਹੋਰ ਇਹੋ ਜਿਹੀ ਧਰਤੀ, ਕਿਤੇ ਕੋਈ ਇਹੋ ਜਿਹਾ ਮਾਹੌਲ, ਕਿਤੇ ਇਹੋ ਜਿਹਾ ਵਾਤਾਵਰਨ ਮਿਲੇ ਜਿੱਥੇ ਜੀਵਨ ਸੰਭਵ ਹੋ ਸਕੇ। ਉਹ ਸਾਰ ਸੰਗਤ ਭਾਵੇਂ ਇਹੋ ਜਿਹੇ ਹੋਰ ਬਹੁਤ ਟਿਕਾਣੇ ਬੜੇ ਗ੍ਰਹਿ ਹੋ ਸਕਦੇ ਨੇ, ਇਹਦੇ ਵਿੱਚ ਕੋਈ ਸੰਦੇਹ ਨਹੀਂ, ਪਰ ਅੱਜ ਤੱਕ ਤਾਂ ਕੋਈ ਦਾਅਵੇ ਦੇ ਨਾਲ ਸਾਇੰਸਦਾਨ ਕਹਿ ਨਹੀਂ ਸਕੇ ਕਿ ਫਲਾਣੇ ਗ੍ਰਹਿ ਦੇ ਉੱਪਰ ਜੀਵਨ ਹੈ। ਅਟਕਲਾਂ ਲਾਈਆਂ ਜਾਂਦੀਆਂ ਨੇ, ਅਨੁਮਾਨ ਅੰਦਾਜ਼ੇ ਜ਼ਰੂਰ ਲਗਾਏ ਜਾਂਦੇ ਨੇ, ਪਰ ਅੱਜ ਤੱਕ ਦਾਅਵੇ ਦੇ ਨਾਲ ਕਿਸੇ ਨੇ ਨਹੀਂ ਕਿਹਾ ਕਿ ਫਲਾਣੇ ਗ੍ਰਹਿ ਦੇ ਉੱਪਰ ਜੀਵਨ ਹੈ, ਉੱਥੇ ਇਹੋ ਜਿਹਾ ਵਾਤਾਵਰਨ ਹੈ, ਇੰਨੀ ਦੂਰ ਹੈ, ਉੱਥੇ ਤੱਕ ਪਹੁੰਚਣ ਵਾਸਤੇ ਇੰਨਾ ਵਕਤ ਲੱਗੇਗਾ, ਪਹੁੰਚ ਵੀ ਸਕਾਂਗੇ ਜਾਂ ਨਹੀਂ ਪਹੁੰਚ ਸਕਾਂਗੇ। ਇਹ ਗੱਲਾਂ ਤਾਂ ਦੂਰ ਦੀਆਂ ਨੇ, ਪਰ ਅਜੇ ਤੱਕ ਤਾਂ ਸਾਨੂੰ ਕਿਸੇ ਐਸੇ ਗ੍ਰਹਿ ਦਾ ਪਤਾ ਹੀ ਨਹੀਂ ਲੱਗਿਆ, ਔਰ ਜਿਹਦਾ ਪਤਾ ਲੱਗਿਆ ਹੈ ਜਿਸ 'ਤੇ ਪਰਮਾਤਮਾ ਜਿਸ ਗ੍ਰਹਿ ਦੇ ਉੱਪਰ ਜਿਸ ਧਰਤੀ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਜਨਮ ਦਿੱਤਾ ਹੈ, ਜੇ ਪਰਮਾਤਮਾ ਨੇ ਬਣਾਈ ਹੈ ਧਰਮ ਕਮਾਉਣ ਵਾਸਤੇ, ਜੇ ਤਾਂ ਆਪਾਂ ਇੱਥੇ ਰਹਿ ਕੇ ਧਰਮ ਕਮਾ ਰਹੇ ਹਾਂ ਫਿਰ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਕੀਤੇ ਉਪਕਾਰਾਂ ਪ੍ਰਤੀ ਆਪਣੇ ਮਨ ਵਿੱਚ ਕ੍ਰਿਤਗਤਾ ਹੈ। ਪਰ ਜੇ ਇਸ ਧਰਮਸ਼ਾਲ ਵਿੱਚ ਰਹਿ ਕੇ ਵੀ ਅਸੀਂ ਅਧਰਮ ਹੀ ਕਮਾ ਰਹੇ ਹਾਂ, ਜੇ ਇਸ ਧਰਮਸ਼ਾਲ ਵਿੱਚ ਆ ਕੇ ਵੀ ਅਸੀਂ ਧਰਮ ਵੱਲ ਪਿੱਠ ਕਰ ਲਈ ਹੈ, ਉਸ ਪਰਮਾਤਮਾ ਦਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਦੀ ਜ਼ਬਾਨ ਦੇ ਨਾਲ ਜਪਿਆ ਹੀ ਨਹੀਂ, ਫਿਰ ਤਾਂ ਸਾਰ ਸੰਗਤ ਸਾਨੂੰ ਭਗਤ ਫਰੀਦ ਜੀ ਨੇ ਧਰਤੀ 'ਤੇ ਭਾਰ ਰੂਪ ਹੀ ਮੰਨਿਆ ਹੈ। ਰੱਤੇ ਇਸ ਖੁਦਾਏ ਰੰਗ ਦੀ ਦਾਰ ਕੇ ਵਿਸਰਿਆ ਜਿਨ ਨਾਮ ਅਤੇ ਭੋਏ ਭਾਰ ਥੀ। ਸਾਰ ਸੰਗਤ ਬਿਲਕੁਲ ਇਸੇ ਤਰ੍ਹਾਂ ਸਾਡੇ ਗੁਰੂ ਪੀਰਾਂ ਨੇ ਸਾਡੇ ਉੱਪਰ ਕਿਤਨੇ ਵੱਡੇ ਵੱਡੇ ਉਪਕਾਰ ਕੀਤੇ, ਜੇ ਤਾਂ ਅੱਜ ਸਾਡੇ ਉਹਨਾਂ ਦੇ ਕੀਤੇ ਉਪਕਾਰ ਉਹਨਾਂ ਦੀਆਂ ਕੁਰਬਾਨੀਆਂ ਯਾਦ ਨੇ, ਫਿਰ ਤਾਂ ਹਾਂ ਅਸੀਂ ਸਹੀ ਮਾਇਨਿਆਂ ਦੇ ਵਿੱਚ ਉਸਦੇ ਸਿੱਖ। ਔਰ ਜੇ ਅਸੀਂ ਆਪਣੇ ਗੁਰੂ ਸਾਹਿਬਾਨ ਦੇ ਕੀਤੇ ਉਪਕਾਰਾਂ ਨੂੰ ਵਿਸਾਰ ਹੀ ਦਿੱਤਾ ਹੈ, ਸਾਰ ਸੰਗਤ ਫਿਰ ਆਪਣਾ ਦਰਜਾ ਤਾਂ ਉਹਨਾਂ ਅਹਿਸਾਨ ਫਰਾਮੋਸ਼ਾਂ ਵਿੱਚ ਹੀ ਹੈ ਜਿਨ੍ਹਾਂ ਦਾ ਭਾਰ ਧਰਤੀ ਤੋਂ ਵੀ ਝੱਲਿਆ ਨਹੀਂ ਜਾਂਦਾ। ਨਾ ਤੁਸੀਂ ਭਾਰੇ ਪਰਬਤਾਂ ਅਸਮਾਨ ਖਾਂਦੇ, ਨਾ ਤੁਸੀਂ ਭਾਰੇ ਕੋਟ ਗੜ੍ਹ ਘਰ ਬਾਰ ਦਿਸਦੇ,
ਨਾਥ ਸਭਾਰੇ ਸਾਇਰਾ ਨਦਵਾ ਬਹੰਦੇ, ਨਾਥ ਸਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾਥ ਸਭਾਰੇ ਜੀਵ ਜੰਤ ਅਣਗਿਣਤ ਫਿਰਿੰਦੇ, ਭਾਰੇ ਭੋਏ ਅਕਿਰਤ ਘਣ ਮੰਦੀ ਹੋ ਮੰਦੇ। ਅਹਿਸਾਨ ਫਰਾਮੋਸ਼ ਕਿਰਤ ਘਣ ਬੰਦਿਆਂ ਦਾ ਭਾਰ ਤੇ ਧਰਤੀ ਵੀ ਝੱਲਣ ਤੋਂ ਅਸਮਰੱਥ ਹੈ, ਉਹ ਵੀ ਪਰਮਾਤਮਾ ਦੇ ਦਰ ਤੇ ਜਾ ਕੇ ਪੁਕਾਰ ਕਰਦੀ ਹੈ ਕਿ ਹੇ ਪਤਿਤ ਪਾਵਨ, ਹੇ ਭਗਤ ਵਛਲ, ਹੇ ਦੀਨਾ ਬੰਧੂ, ਮੇਰੇ ਉੱਪਰ ਇਤਨੇ ਉੱਚੇ ਉੱਚੇ ਪਰਬਤ ਨੇ ਜਿਨ੍ਹਾਂ ਨੇ ਬੁਲੰਦੀਆਂ ਅਸਮਾਨ ਨਾਲ ਗੱਲਾਂ ਕਰਦੀਆਂ ਨੇ, ਉਹ ਮੈਨੂੰ ਭਾਰੇ ਨਹੀਂ ਲੱਗਦੇ। ਇਤਨੇ ਵੱਡੇ ਵੱਡੇ ਮਹਿਲ, ਇਤਨੇ ਮਜ਼ਬੂਤ ਕਿਲੇ, ਇਤਨੀਆਂ ਮਹਿਲ ਮਾੜੀਆਂ, ਉਹ ਮੈਨੂੰ ਭਾਰੀਆਂ ਨਹੀਂ ਲੱਗਦੀਆਂ। ਇਤਨੀਆਂ ਨਦੀਆਂ ਨਾਲੇ, ਇਤਨੇ ਵਿਸ਼ਾਲ ਸਮੁੰਦਰ, ਉਹ ਮੈਨੂੰ ਭਾਰੇ ਨਹੀਂ ਲੱਗਦੇ। ਇਤਨੇ ਜੰਗਲਾਤ, ਇਤਨੇ ਜੀਵ ਜੰਤ, ਉਹ ਮੈਨੂੰ ਭਾਰੇ ਨਹੀਂ ਲੱਗਦੇ। ਪਰ ਜਿਹੜੇ ਇਨਸਾਨ ਤੇਰੇ ਪਾਸੋਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਤੇਰੀ ਹਸਤੀ ਤੋਂ ਮਨੁੱਖਰ ਹੋ ਗਏ ਨੇ, ਜਿਹੜੇ ਤੇਰੇ ਕੀਤੇ ਉਪਕਾਰਾਂ ਨੂੰ ਯਾਦ ਹੀ ਨਹੀਂ ਰੱਖਦੇ, ਜਿਨ੍ਹਾਂ ਨੇ ਤੈਨੂੰ ਵਿਸਾਰ ਦਿੱਤਾ ਹੈ, ਇਹ ਪ੍ਰਭੂ ਮੈਨੂੰ ਉਹ ਅਹਿਸਾਨ ਫਰਾਮੋਸ਼ ਕਿਰਤ ਘਣ ਬੰਦੇ ਭਾਰੇ ਲੱਗਦੇ ਨੇ, ਉਹਨਾਂ ਦਾ ਬੋਝ ਮੇਰੇ ਪਾਸੋਂ ਬਰਦਾਸ਼ਤ ਨਹੀਂ ਹੋ ਰਿਹਾ। ਭਾਰੇ ਭੋਏ ਕਿਰਤ ਘਣ ਮੰਦੀ ਹੂੰ ਮੰਦੇ। ਸਾਰ ਸੰਗਤ, ਜੇ ਆਪਾਂ ਵੀ ਆਪਣੇ ਗੁਰੂ ਪੀਰਾਂ ਦੇ ਕੀਤੇ ਉਪਕਾਰਾਂ ਨੂੰ ਯਾਦ ਨਹੀਂ ਰੱਖਾਂਗੇ, ਆਪਣਾ ਦਰਜਾ, ਆਪਣਾ ਸ਼ੁਮਾਰ ਵੀ ਉਹਨਾਂ ਅਹਿਸਾਨ ਫਰਾਮੋਸ਼ਾਂ ਵਿੱਚ ਜਾਂ ਉਹਨਾਂ ਕਿਰਤ ਘਣਾਂ ਵਿੱਚ ਹੀ ਆ ਜਾਏਗਾ। ਕਿਤੇ ਫੁੱਲ ਨਾ ਜਾਈ ਹੋਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਤੇ ਭੁੱਲ ਨਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ ਉਪਕਾਰ ਗੁਰਾਂ ਦੇ, ਭੁੱਲਣਾ ਜਾਈ ਓਏ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ ਪਿਆਰੇ, ਪਰ ਉਪਕਾਰ ਗੁਰਾਂ ਦੇ, ਮੇਰੇ ਪਿਆਰੇ ਪਰ ਉਪਕਾਰ ਗੁਰਾਂ ਦੇ ਉਪਕਾਰ ਗੁਰਾਂ, ਹਰ ਉਪਕਾਰ ਗੁਰਾਂ ਦੇ।
ਫੇਰਿਆ ਹਰ ਉਪਕਾਰ ਗੁਰਾਂ ਦੇ ਭੁੱਲਣਾ ਜਾਈ ਓਏ ਮਨਾ ਮੇਰਿਆ ਪਰ ਉਪਕਾਰ ਗੁਰਾਂ ਦੇ ਸਾਰ ਸੰਗ ਜਿਤਨਾ ਵੱਡਾ ਉਪਕਾਰ ਮਨੁੱਖਤਾ ਦੇ ਉੱਪਰ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੀਤਾ ਉਹਦੇ ਨਾਲ ਦੀ ਤਾਂ ਦੁਨੀਆਂ ਦੇ ਇਤਿਹਾਸ ਵਿੱਚ ਕੋਈ ਮਿਸਾਲ ਹੀ ਨਹੀਂ ਮਿਲਦੀ। ਸਤਿਪੁਰਸ਼ਾਂ ਗੁਰੂ ਪੀਰਾਂ ਦਾ ਸੰਸਾਰ 'ਤੇ ਆਉਣ ਦਾ ਮਨੋਰਥ ਸਿਰਫ ਇੱਕ ਹੀ ਹੁੰਦਾ ਹੈ, ਉਹ ਕੀ ਹਮੇ ਕਾਜ ਜਗਤ ਮੋਂ ਆਏ ਧਰਮ ਹੇਤ ਗੁਰਦੇਵ ਪਠਾਏ। ਉਹਨਾਂ ਨੂੰ ਭੇਜਿਆ ਜਾਂਦਾ ਸੰਸਾਰ 'ਤੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ। ਉਹ ਸੰਸਾਰ 'ਤੇ ਆਉਂਦੇ ਨੇ ਧਰਮ ਦ੍ਰਿੜ ਕਰਾਉਣ ਲਈ, ਧਰਮ ਚਲਾਵਨ, ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਧਰਮ ਦੇ ਧਾਰਨੀਆਂ ਦੀ ਰੱਖਿਆ ਵਾਸਤੇ। ਔਰ ਜਿਹੜੇ ਧਰਮ ਦੇ ਰਾਹ ਵਿੱਚ ਰੋੜਾ ਬਣਦੇ ਨੇ ਧਰਮ ਦੇ ਵਿਰੋਧੀਆਂ ਦਾ ਨਾਸ਼ ਕਰਨ ਵਾਸਤੇ। ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਨੇ ਵੀ ਆਪਣਾ ਸੰਸਾਰ 'ਤੇ ਆਉਣ ਦਾ ਮਨੋਰਥ ਇਹੋ ਹੀ ਦੱਸਿਆ ਸੀ ਨਾ ਕਿ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਸੰਸਾਰ 'ਤੇ ਭੇਜਿਆ ਹੈ ਧਰਮ ਦ੍ਰਿੜ ਕਰਾਉਣ ਵਾਸਤੇ। ਯਾਹੀ ਕਾਜ ਧਰਾ ਹਮ ਜਨਮ ਸਮਝ ਲਿਓ ਸਾਧੂ ਸਭ ਮਨਮ, ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਜਿਹੜਾ ਸ਼ਹਾਦਤ ਦਾ ਮਹਾਨ ਕਾਰਨਾਮਾ ਅੰਜਾਮ ਦਿੱਤਾ, ਕਿਉਂ ਸਤਿਗੁਰੂ ਜੀ ਨੇ ਇਤਨੀ ਵੱਡੀ ਕੁਰਬਾਨੀ ਕੀਤੀ, ਕਾਹਦੇ ਵਾਸਤੇ? ਧਰਮ ਹੇਤ ਸਾਕਾ ਜਿਨ ਕੀ ਆ, ਧਰਮ ਵਾਸਤੇ। ਧਰਮ ਹੇਤ ਸਾਕਾ ਜਿਨ ਕੀ ਆ, ਸੀਸ ਦੀਆ ਪਰ ਸਿਰ ਨਾ ਦੀਆ। ਆਪਣੇ ਪਵਿੱਤਰ ਸਰੀਰ ਦਾ ਬਲੀਦਾਨ ਤੇ ਦੇ ਦਿੱਤਾ, ਪਰ ਜਿਹੜਾ ਸਿਰੜ ਸੀ ਨਾ ਧਰਮ ਦੀ ਰੱਖਿਆ ਕਰਨ ਵਾਸਤੇ, ਜਿਹੜਾ ਉਹਨਾਂ ਨੇ ਤਹੱਈਆ ਕਰ ਰੱਖਿਆ ਸੀ, ਆਪਣੇ ਸਿਰਕ ਤੋਂ ਨਹੀਂ ਡੋਲੇ। ਹਾਂ, ਸੰਸਾਰ ਦੇ ਇਤਿਹਾਸ 'ਚ ਕੋਈ ਐਸੀ ਮਿਸਾਲ ਨਹੀਂ ਮਿਲਦੀ। ਸਾਰ ਸੰਗਤ ਵੈਸੇ ਤਾਂ ਧਰਮ ਦੀ ਰੱਖਿਆ ਵਾਸਤੇ ਆਪਣਾ ਆਪਾ ਵਾਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਲੀਦਾਨ ਹੁੰਦਾ ਹੈ, ਪਰ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੇਵਲ ਆਪਣੇ ਸੋਏ ਧਰਮ ਦੀ ਰੱਖਿਆ ਵਾਸਤੇ ਆਪਣਾ ਆਪਾ ਨਹੀਂ ਵਾਰਿਆ, ਉਹਨਾਂ ਨੇ ਬਲੀਦਾਨ ਦਿੱਤਾ ਕਿਸੇ ਪਰਾਏ ਧਰਮ ਨੂੰ ਬਚਾਉਣ ਵਾਸਤੇ। ਸਾਰ ਸੰਗਤ ਵੈਸੇ ਤਾਂ ਜਿਹੜੀ ਧਰਮ ਦੀ ਪਰਿਭਾਸ਼ਾ ਹੈ ਨਾ, ਜੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਆਪਾਂ ਸਾਰੇ ਜੀਵ ਉਸ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਪੁੱਤਰ ਹਾਂ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਇੱਕ ਪਿਤਾ। ਜਦੋਂ ਗ੍ਰੰਥੀ ਸਾਹਿਬ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਖਸ਼ਿਆ ਹੁਕਮਨਾਮਾ ਆਇਆ, ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਪਿਤਾ ਸਭਨਾਂ ਦਾ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਜਦੋਂ ਪਿਤਾ ਸਭਨਾਂ ਦਾ ਇੱਕ ਹੈ, ਮਾਲਕ ਇੱਕ ਹੈ,
ਫਿਰ ਸਾਰ ਸੰਗਤ ਧਰਮ ਦੋ ਨਹੀਂ ਹੋ ਸਕਦੇ। ਸਮੁੱਚੀ ਮਨੁੱਖਤਾ ਦਾ ਧਰਮ ਵੀ ਇੱਕ ਹੀ ਹੈ। ਉਹ ਧਰਮ ਕੀ ਹੈ? ਤਜ ਸਭ ਭਰਮ ਭਜੋ ਪਾਰ ਬ੍ਰਹਮ ਕਹੋ ਨਾਨਕ ਅਟਲ ਇਹੋ ਧਰਮ। ਭਰਮ ਛੱਡ ਕੇ ਉਸ ਪਾਰ ਬ੍ਰਹਮ ਦਾ ਭਜਨ ਕਰਨਾ। ਇਹ ਧਰਮ ਜਦੋਂ ਤੋਂ ਪਰਮਾਤਮਾ ਨੇ ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਸਾਜੀ ਹੈ ਇਹ ਉਦੋਂ ਤੋਂ ਚੱਲਿਆ ਆ ਰਿਹਾ, ਔਰ ਜਦੋਂ ਤੱਕ ਇਸ ਸ੍ਰਿਸ਼ਟੀ ਦਾ ਵਜੂਦ ਕਾਇਮ ਰਹੇਗਾ ਇਹ ਧਰਮ ਉਦੋਂ ਤੱਕ ਚੱਲਦਾ ਰਹੇਗਾ। ਜਿਹੜਾ ਸਮਾਨ ਧਰਮ ਹੈ, ਸਰਵ ਧਰਮ ਮੈਂ ਸ੍ਰੇਸ਼ਟ ਧਰਮ, ਵੈਸੇ ਤਾਂ ਹਰ ਕੋਈ ਆਪਣੇ ਧਰਮ ਨੂੰ ਸ੍ਰੇਸ਼ਟ ਕਹਿੰਦਾ। ਕਿਸੇ ਹਿੰਦੂ ਨਾਲ ਗੱਲ ਕਰੋ, ਕਹੇਗਾ ਇਹ ਸਾਡਾ ਸਨਾਤਨ ਮਤ ਇਹ ਸਭ ਤੋਂ ਪੁਰਾਣਾ ਹੈ, ਉਹ ਆਪਣੇ ਧਰਮ ਦੀ ਸਿਫਤ ਕਰੇਗਾ, ਉਹ ਆਪਣੇ ਧਰਮ ਦੀ ਫਿਲਾਸਫੀ ਉਸਨੂੰ ਸਭ ਤੋਂ ਸ੍ਰੇਸ਼ਟ ਦੱਸੇਗਾ। ਕਿਸੇ ਮੁਸਲਮਾਨ ਨਾਲ ਗੱਲ ਕਰੋਗੇ, ਉਹ ਕਹੇਗਾ ਵੀ ਜਿੰਨੀ ਦੇਰ ਤੱਕ ਸਾਡਾ ਪੈਗੰਬਰ ਅੱਗੇ ਕਿਸੇ ਦੀ ਸਿਫਾਰਿਸ਼ ਨਹੀਂ ਕਰਦਾ ਉਨੀ ਦੇਰ ਤੱਕ ਬਹਿਸ਼ਤ ਪ੍ਰਾਪਤ ਹੋ ਹੀ ਨਹੀਂ ਸਕਦਾ, ਨਜਾਤ ਹੋ ਹੀ ਨਹੀਂ ਸਕਦੀ। ਸਾਡਾ ਦੀਨ, ਸਾਡਾ ਮਜ਼ਹਬੀ ਸਾਰਿਆਂ ਤੋਂ ਸ੍ਰੇਸ਼ਟ ਹੈ। ਕਿਸੇ ਈਸਾਈ ਦੇ ਨਾਲ ਗੱਲ ਕਰੋ, ਉਹ ਕਹੇਗਾ ਵੀ ਜਿਹੜਾ ਹਜ਼ਰਤ ਈਸਾ ਸਾਹਿਬ ਨੂੰ ਆਪਣਾ ਪੈਗੰਬਰ ਨਹੀਂ ਮੰਨਦਾ ਉਸਦੀ ਸਾਲਵੇਸ਼ਨ, ਉਸਦੀ ਮੁਕਤੀ, ਉਸਦੀ ਕਲਿਆਣ ਹੋ ਹੀ ਨਹੀਂ ਸਕਦੀ। ਜੇ ਕਿਸੇ ਦੀ ਤੀਬਰ ਇੱਛਾ ਹੈ ਕਿ ਮੇਰੀ ਮੁਕਤੀ, ਮੇਰੀ ਕਲਿਆਣ ਹੋ ਜਾਵੇ, ਫਿਰ ਉਹਦੇ ਵਾਸਤੇ ਮਸਤ ਉਹਦੇ ਵਾਸਤੇ ਜ਼ਰੂਰੀ ਹੈ ਕਿ ਉਹ ਕ੍ਰਾਈਸਟ ਨੂੰ, ਹਜ਼ਰਤ ਈਸਾ ਸਾਹਿਬ ਨੂੰ ਆਪਣਾ ਪੈਗੰਬਰ ਮੰਨੇ, ਆਪਣਾ ਰਹਿਬਰ ਮੰਨੇ। ਸੰਸਾਰ 'ਤੇ ਹੋਰ ਬੜੇ ਮਤ ਨੇ, ਉਹਨਾਂ ਦੇ ਪੈਰੋਕਾਰਾਂ ਪਾਸੋਂ ਪੁੱਛ ਕੇ ਦੇਖ ਲਓ, ਉਹ ਕਹਿਣਗੇ ਸਾਡਾ ਧਰਮ ਹੀ ਸਾਰਿਆਂ ਤੋਂ ਸ੍ਰੇਸ਼ਟ ਹੈ। ਪੰਚਮ ਪਾਤਸ਼ਾਹ ਸਾਹਿਬਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਇਹ ਪ੍ਰਸ਼ਨ ਕੀਤਾ ਗਿਆ, ਮਹਾਰਾਜ ਤੁਸੀਂ ਦੱਸੋ ਸਾਰਿਆਂ ਤੋਂ ਸ੍ਰੇਸ਼ਟ ਧਰਮ ਕਿਹੜਾ ਹੈ? ਉਹ ਸਾਰ ਸੰਗਤ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਜਿਹੜਾ ਧਰਮ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਚਲਿਤ ਕੀਤਾ, ਜਿਹਦੇ ਮੁੱਦਈ ਅਸੀਂ ਹਾਂ, ਇਹ ਗੁਰੂ ਨਾਨਕ ਦਾ ਚਲਾਇਆ ਮਤ ਸਾਰਿਆਂ ਤੋਂ ਸ੍ਰੇਸ਼ਟ ਹੈ, ਐਸਾ ਨਹੀਂ ਕਿਹਾ ਸਤਿਗੁਰੂ ਜੀ ਨੇ। ਕੀ ਕਿਹਾ? ਵੀ ਸਾਰਿਆਂ ਤੋਂ ਸ੍ਰੇਸ਼ਟ ਧਰਮ ਹੈ ਕਿ ਪਰਮਾਤਮਾ ਦਾ ਨਾਮ ਜਪੋ ਔਰ ਸ਼ੁਭ ਕਰਮ ਕਰੋ। ਸਰਵ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਸਾਰ ਸੰਗਤ ਇਹ ਤਾਂ ਹੈ ਸਮਾਨ ਧਰਮ, ਯੂਨੀਵਰਸਲ ਹੈ, ਇਹ ਸਮੁੱਚੀ ਮਨੁੱਖਤਾ ਦਾ ਇੱਕ ਹੀ ਹੈ। ਜਿਸ ਤਰ੍ਹਾਂ ਪਹਿਲਾਂ ਅਰਜ਼ ਕੀਤੀ ਹੈ, ਜੇ ਅਕਾਲ ਪੁਰਖ ਇੱਕ ਹੈ ਫਿਰ ਉਹਦੇ ਧਰਮ ਦੋ ਨਹੀਂ ਹੋ ਸਕਦੇ, ਪਰ ਇੱਕ ਵਿਸ਼ੇਸ਼ ਧਰਮ ਹੁੰਦਾ ਜਿਹੜਾ ਅਲਟੀਮੇਟ ਮਨੋਰਥ ਅਤੇ ਨਿਸ਼ਾਨਾ ਅਤੇ ਗੋਲ ਤਾਂ ਇਹੋ ਹੀ ਹੈ ਵੀ ਸ਼ੁਭ ਕਰਮ ਕਰਨੇ ਔਰ ਪਰਮਾਤਮਾ ਦਾ ਨਾਮ ਜਪਣਾ। ਪਰ ਇੱਥੋਂ ਤੱਕ ਪਹੁੰਚਣ ਵਾਸਤੇ ਸੰਸਾਰ 'ਤੇ ਵਿਸ਼ੇਸ਼ ਧਰਮ ਵੀ ਪ੍ਰਚਲਿਤ ਨੇ। ਜਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਗੁਰੂ ਨਾਨਕ ਨਾਮ ਦੇਵਾ ਸਿੱਖ ਕਹਾਉਂਦੇ ਹਾਂ, ਸਾਡੇ ਗੁਰੂ ਸਾਹਿਬਾਨ ਨੇ ਵੀ ਇੱਕ ਵੱਖਰਾ ਧਰਮ ਪ੍ਰਚਲਿਤ ਕੀਤਾ, ਸਬਰ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਜਿਹੜਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਤ ਪ੍ਰਚਲਿਤ ਕੀਤਾ ਉਹ ਬਾਕੀ ਦੇ ਮਤਾਂ ਤੋਂ, ਬਾਕੀ ਦੇ ਧਰਮਾਂ ਤੋਂ ਵੱਖਰਾ ਹੈ, ਨਿਰਾਲਾ ਹੈ। ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਗੁਰਮਤ ਦੇ ਅਸੂਲ ਦੱਸੇ ਉਹ ਬਾਕੀ ਦੇ ਮਤ ਮਤਾਂਤਰਾਂ ਦੇ ਨਾਲੋਂ ਵੱਖਰੇ ਨੇ, ਵੱਖਰੀ ਸਾਡੀ ਪਹਿਚਾਣ ਹੈ, ਵੱਖਰੀ ਸਾਡੀ ਹਸਤੀ ਹੈ, ਔਰ ਹੋਰ ਜਿਹੜੇ ਵਿਸ਼ੇਸ਼ ਧਰਮ ਨੇ ਉਹਨਾਂ ਤੋਂ ਵੱਖਰਾ ਸਾਡਾ ਧਰਮ ਵੀ ਹੈ।
ਹਾਂ ਜਿਹੜੇ ਵਿਸ਼ੇਸ਼ ਧਰਮ ਨੇ ਉਹ ਸਾਰਥਕ ਕਿਸੇ ਨੇ ਕਿਹੜੇ ਧਰਮ ਨੂੰ ਫੋਲੋ ਕਰਨਾ ਹੈ। ਜਿਹੜੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਤ ਦੀ ਵਿੱਚ ਤਾਂ ਵਿਚਾਰਧਾਰਾ ਉਹਦੇ ਮੁਤਾਬਕ ਇਨਸਾਨ ਸੁਤੰਤਰ ਹੈ ਵੀ ਕਿਹੜੇ ਧਰਮ ਨੂੰ ਫੋਲੋ ਕਰਨਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਤਾਂ ਦੀਪਾਂ ਨਵਾਂ ਖੰਡਾਂ ਵਿੱਚ ਵਿਚਰੇ। ਕਿਉਂ? ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਹਿੰਦੂ ਆਪਣਾ ਗੁਰੂ, ਮੁਸਲਮਾਨ ਆਪਣਾ ਰਹਿਬਰ ਸਮਝਦੇ ਸਨ। ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਸੇ ਨੂੰ ਮਜਬੂਰ ਨਹੀਂ ਕੀਤਾ ਕਿ ਤੁਸੀਂ ਆਪਣਾ ਮਤ ਛੱਡ ਕੇ ਸਾਡੇ ਮਤ ਵਿੱਚ ਆ ਜਾਓ। ਉਹਨਾਂ ਨੂੰ ਫਿਰ ਸਾਰਿਆਂ ਨੇ ਸਨਮਾਨ ਵੀ ਦਿੱਤਾ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਹਮਣੇ ਜਦੋਂ ਇਹ ਪ੍ਰਸ਼ਨ ਆਇਆ, ਦੇਖੋ ਨਾ ਤਾਂ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਿਲਕ ਲਾਉਂਦੇ ਨੇ, ਨਾ ਜੰਜੂ ਪਾਉਂਦੇ ਨੇ, ਨਾ ਮੰਦਰਾਂ ਵਿੱਚ ਜਾ ਕੇ ਠਾਕੁਰ ਪੂਜਾ ਕਰਦੇ ਨੇ। ਬਲਕਿ ਜਿਹੜੇ ਤਿਲਕ ਲਾਉਂਦੇ ਸਨ, ਜਿਹੜੇ ਜੰਜੂ ਪਾਉਂਦੇ ਸਨ, ਜਿਹੜੇ ਮੰਦਰਾਂ ਵਿੱਚ ਜਾ ਕੇ ਠਾਕੁਰ ਪੂਜਾ ਕਰਦੇ ਸਨ ਆਪਣੇ ਧਰਮ ਦੀ ਰਾਹ ਰੀਤ ਅਨੁਸਾਰ, ਜਦੋਂ ਉਹਨਾਂ 'ਤੇ ਭੀੜ ਪਈ, ਉਹਨਾਂ ਨੂੰ ਵਰਜਿਆ ਗਿਆ। ਇਤਿਹਾਸ ਤਾਂ ਬਹੁਤ ਲੰਮਾ ਹੈ, ਆਪਨੇ ਬੜੀ ਵਾਰ ਸੁਣਿਆ ਵੀ ਹੋਵੇਗਾ ਕਿ ਸਿਲਸਿਲਾ ਕਸ਼ਮੀਰ ਤੋਂ ਸ਼ੁਰੂ ਹੋਇਆ। ਉੱਥੋਂ ਦਾ ਗਵਰਨਰ ਸ਼ੇਰ ਅਫਗਾਨ ਖਾਂ, ਉਸਨੂੰ ਬਾਦਸ਼ਾਹ ਔਰੰਗਜ਼ੇਬ ਵੱਲੋਂ ਇਹ ਹਿਦਾਇਤਾਂ ਮਿਲੀਆਂ ਕਿ ਭਾਵੇਂ ਕਿਸੇ ਨੂੰ ਲੋਭ ਲਾਲਚ ਦੇ ਕੇ, ਭਾਵੇਂ ਕਿਸੇ ਨੂੰ ਸਰਕਾਰੀ ਮੁਰਾਤਬੇ ਦੇ ਕੇ, ਭਾਵੇਂ ਕਿਸੇ ਵੀ ਢੰਗ ਤਰੀਕੇ ਦੁਆਰਾ, ਜੇ ਕੋਈ ਹੋਰ ਯਤਨ ਕਾਰਗਰ ਸਾਬਤ ਨਹੀਂ ਹੁੰਦਾ, ਫਿਰ ਤਲਵਾਰ ਦੇ ਜ਼ੋਰ ਦੇ ਨਾਲ ਜਿਤਨੇ ਵੀ ਗੈਰ ਮੁਸਲਮਾਨ ਨੇ ਉਹਨਾਂ ਨੂੰ ਦੀਨ ਇਸਲਾਮ ਵਿੱਚ ਲਿਆਂਦਾ ਜਾ। ਉੱਥੋਂ ਦੇ ਗਵਰਨਰ ਨੇ ਹਿੰਦੂਆਂ ਦੇ ਨੱਕ ਵਿੱਚ ਦਮ ਕਰ ਦਿੱਤਾ ਕਿ ਤੁਸੀਂ ਤਿਲਕ ਨਹੀਂ ਲਾ ਸਕਦੇ, ਜੰਜੂ ਨਹੀਂ ਪਾ ਸਕਦੇ, ਮੰਦਰਾਂ ਵਿੱਚ ਜਾ ਕੇ ਸੰਖ ਨਹੀਂ ਵਜਾ ਸਕਦੇ, ਆਪਣੇ ਧਰਮ ਦੀ ਰਾਹ ਰੀਤ ਅਨੁਸਾਰ ਪਾਠ ਪੂਜਾ ਨਹੀਂ ਕਰ ਸਕਦੇ। ਹੁਣ ਜਿਹੜੇ ਉਸ ਮਤ ਦੇ ਧਾਰਨੀ ਸਨ ਉਹਨਾਂ ਵਿੱਚ ਹਾਹਾਕਾਰ ਮੱਚ ਗਈ। ਉਹਨਾਂ ਨੇ ਆਪਣੀ ਵੱਲੋਂ ਬੜੇ ਯਤਨ ਕੀਤੇ, ਆਪਣੇ ਦੇਵੀ ਦੇਵਤਿਆਂ ਦੀ ਆਰਾਧਨਾ ਵੀ ਕੀਤੀ। ਐਸਾ ਜ਼ਿਕਰ ਆਉਂਦਾ ਹੈ, ਬਹੁਤ ਸਾਰੇ ਹਿੰਦੂਆਂ ਨੇ ਭੁੱਖੇ ਤਿਹਾਏ ਰਹਿ ਕੇ ਸਰੀਰ ਨੂੰ ਕਸ਼ਟ ਦੇ ਕੇ ਬੜੀ ਸਾਧਨਾ ਕੀਤੀ, ਤਪ ਕੀਤਾ, ਘਾਲਣਾ ਘਾਲੀ ਕਿ ਸਾਡੇ ਧਰਮ ਦੀ ਰੱਖਿਆ ਵਾਸਤੇ ਕੋਈ ਦੇਵੀ ਦੇਵਤਾ ਬਾਹੜੀ ਕਰੇ, ਸਾਡੀ ਕੋਈ ਬਾਂਹ ਫੜੇ। ਪਰ ਕਿਸੇ ਨੇ ਉਹਨਾਂ ਦੀ ਬਾਹੜੀ ਨਾ ਕੀਤੀ। ਕਹਿੰਦੇ ਉਹਨਾਂ ਨੂੰ ਆਕਾਸ਼ਬਾਣੀ ਹੋਈ ਕਿ ਇਹ ਪੰਡਿਤ ਜਨੋ, ਅੱਜ ਦੀ ਤਾਰੀਖ ਦੇ ਵਿੱਚ ਜੇ ਤੁਹਾਡੀ ਕੋਈ ਬਾਂਹ ਫੜ ਸਕਦਾ ਹੈ, ਜੇ ਕੋਈ ਤੁਹਾਡੇ ਧਰਮ ਨੂੰ ਬਚਾ ਸਕਦਾ ਹੈ, ਉਹ ਗੁਰੂ ਨਾਨਕ ਦੀ ਗੱਦੀ 'ਤੇ ਜਾਨਸ਼ੀਨ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ। ਉਹਨਾਂ ਦੀ ਸ਼ਰਨ ਵਿੱਚ ਜਾਓ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਅਰਜ਼ ਕਰੋ। ਜੇ ਉਹਨਾਂ ਨੇ ਤੁਹਾਡੀ ਬਾਂਹ ਫੜ ਲਈ, ਫਿਰ ਤੁਹਾਡੇ ਇਸ ਧਰਮ ਦਾ ਬੇੜਾ ਕਿਸੇ ਬੰਨੇ ਲੱਗ ਸਕੇਗਾ। ਇਹਦੇ ਨਾਲ ਇਹਨਾਂ ਕਸ਼ਮੀਰ ਦੇ ਪੰਡਿਤਾਂ ਨੇ ਆਪਣੀ ਉਹ ਸਾਧਨਾ, ਉਹ ਤਪੱਸਿਆ ਛੱਡ ਦਿੱਤੀ, ਇਕੱਠੇ ਹੋ ਕੇ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੋਏ ਸੀ ਅਨੰਦਪੁਰ ਸਾਹਿਬ। ਹੁਣ ਆਜਜ਼ੀ ਦੀ ਨਿਸ਼ਾਨੀ, ਕਹਿੰਦੇ ਇਹਨਾਂ ਨੇ ਮੂੰਹ ਵਿੱਚ ਘਾਹ ਦੀਆਂ ਟਿੜਾਂ ਲੈ ਲਈਆਂ। ਹੁਣ ਘਾਹ ਤਾਂ ਇਨਸਾਨਾਂ ਦਾ ਖਾਦਾ ਨਹੀਂ, ਇਹ ਵੀ ਇੱਕ ਪ੍ਰਤੀਕ ਸੀ, ਆਜਜ਼ੀ ਦਾ ਇੱਕ ਚਿੰਨ੍ਹ ਸੀ। ਮੂੰਹ 'ਚ ਘਾਹ ਦੀਆਂ ਟਿੜਾਂ ਲਈਆਂ ਨੇ, ਨੇਤਰਾਂ 'ਚ ਛਿੱਪਰ ਨੀਵੇਂ ਸੁੱਟੇ ਨੇ,
ਗਲਾਂ 'ਚ ਪੱਲੇ ਪਾਏ ਨੇ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ 'ਚ ਜਾ ਕੇ ਇਹਨਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਸਾਡੇ ਧਰਮ ਦਾ ਬੇੜਾ ਰੁੜਿਆ ਜਾ ਰਿਹਾ, ਅਸੀਂ ਤਿਲਕ ਨਹੀਂ ਲਾ ਸਕਦੇ, ਅਸੀਂ ਜੰਜੂ ਨਹੀਂ ਪਾ ਸਕਦੇ, ਆਪਣੇ ਧਰਮ ਸਥਾਨਾਂ ਮੰਦਰਾਂ 'ਚ ਜਾ ਕੇ ਠਾਕਰ ਪੂਜਾ ਸੰਗ ਘੜਿਆਲ ਨਹੀਂ ਵਜਾ ਸਕਦੇ, ਆਪਣੇ ਧਰਮ ਦੀ ਰੋਹ ਰੀਤ ਅਨੁਸਾਰ ਪਾਠ ਪੂਜਾ ਨਹੀਂ ਕਰ ਸਕਦੇ। ਔਰੰਗਜ਼ੇਬ ਦੀ ਤਲਵਾਰ ਸਾਡਾ ਘਾਤ ਕਰਨ 'ਤੇ ਤੁਲੀ ਹੈ, ਜ਼ਬਰਦਸਤੀ ਸਾਨੂੰ ਸਾਡੇ ਧਰਮ ਤੋਂ ਪਤਿਤ ਕੀਤਾ ਜਾ ਰਿਹਾ ਹੈ। ਆਪਦੇ ਦਰ ਘਰ ਦੀ ਸ਼ੁਭ, ਆਪਦੇ ਦਰ ਘਰ ਦੀ ਵਡਿਆਈ ਸੁਣ ਕੇ ਅਤ ਉੱਚਾ ਤਾਕਾ ਦਰਬਾਰਾ ਅੰਤ ਨਾਹੀਂ ਕਿਚ ਪਾਰਾ ਵਾਰਾ, ਕੋਟ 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 ਲੱਖ ਧਾਵੈ ਇੱਕ ਤਿਲ ਤਾਕਾ ਮਹਿਲ ਨਾ ਪਾਵੈ। ਆਪ ਦੀ ਸ਼ਰਨ ਵਿੱਚ ਆਏ ਹਾਂ, ਆਪ ਕਿਰਪਾ ਕਰੋ, ਸ਼ਰਨਾਇਆਂ ਦੀ ਲਾਜ ਰੱਖੋ। ਸੁਣੋ ਬੇਨੰਤੀ ਠਾਕੁਰ ਮੇਰੇ ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ। ਅਬ ਰਾਖੋ ਦਾਸ ਪਾਠ ਕੀ ਲਾਜ, ਜਿਵੇਂ ਕਿਸੇ ਵੇਲੇ ਆਪਨੇ ਸਤਯੁਗ ਦੇ ਸਮੇਂ ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਭਗਤ ਪ੍ਰਹਿਲਾਦ ਦੀ ਪੈਜ ਰੱਖੀ ਸੀ ਉਸ ਸੰਤ ਦੁਖੀ ਹਰਨਾਕਸ਼ ਦਾ, ਹਰਨਾਕਸ਼ ਫਾਰੇ ਕਰ ਆਜ, ਆਪਣੀਆਂ ਨੌਂਦਰਾਂ ਦੇ ਨਾਲ ਪੇਟ ਫਾੜ ਦਿੱਤਾ ਨਰਸਿੰਘ ਰੂਪ ਧਾਰਨ ਕਰਕੇ। ਫਿਰ ਦੁਆਪਰ ਯੁੱਗ ਦੇ ਵਿੱਚ ਹੁਣ ਦਰੋਪਦੀ ਪੈਜ ਰੱਖੀ ਹਰਪ੍ਰਭ ਜੀ, ਛੀਨਤ ਵਸਤਰ ਦੀਨ ਬਹੁ ਸਾਜ, ਇੱਕ ਅਬਲਾ ਔਰਤ ਨੂੰ ਦੁਰਯੋਧਨ ਦੀ ਭਰੀ ਸਭਾ ਦੇ ਵਿੱਚ ਬੇਪਰਦ ਹੋਣ ਤੋਂ ਬਚਾਇਆ, ਉਸਦੀ ਪੈਜ ਰੱਖੀ। ਸੁਦਾਮਾ ਆਪਦਾ ਤੇ ਰੱਖਿਆ, ਆਪਣੇ ਗਰੀਬ ਸੇਵਕ ਸੁਦਾਮੇ ਦੀ ਪੈਜ ਰੱਖੀ, ਇਹ ਆਪਦਾ ਬਿਰਧ ਹੈ, ਜੁਗਾਂ ਜੁਗਾਂਤਰਾਂ ਤੋਂ ਚੱਲਿਆ ਆ ਰਿਹਾ। ਗਰੀਬ ਨਿਵਾਦ ਆਪਦਾ ਬਿਰਧ ਤੇ ਐਸਾ, ਆਪ ਤੇ ਪਾਪੀਆਂ ਦੀ ਵੀ ਪੈਜ ਰੱਖਦੇ ਹੋ। ਗਨਕਾਂ ਨੇ ਕਿਹੜੀ ਸਾਧਨਾ ਕੀਤੀ ਸੀ, ਉਹਨੇ ਕਿਹੜੀ ਤਪੱਸਿਆ, ਕਿਹੜੀ ਘਾਲਣਾ ਘਾਲੀ ਸੀ, ਸਾਰੀ ਜ਼ਿੰਦਗੀ ਪਾਪ ਹੀ ਪਾਪ ਕੀਤੇ ਸਨ, ਇੰਨੇ ਪਾਪ ਕੀਤੇ ਸਨ, ਮਾਨੋ ਪਾਪਾਂ ਦਾ ਹਾਰ ਹੀ ਪਰੋ ਕੇ ਗਲਬ 'ਚ ਪਾ ਲਿਆ ਸੀ। ਆਪਨੇ ਤੇ ਉਸਦੀ ਵੀ ਪੈਜ ਰੱਖੀ, ਉਸਦਾ ਵੀ ਉਧਾਰ ਕੀਤਾ। ਗਨਕਾ ਪੜਤ ਪੂਰੇ ਤੇ ਕਾਜ, ਆਪ ਕਿਰਪਾ ਕਰੋ ਆਪਣੇ ਬਿਰਦ ਅਨੁਸਾਰ, ਜੇ ਸਾਡੇ ਮਨਾਂ ਅੰਦਰ ਹੋ ਜਾ ਸਿਦਕ ਨਹੀਂ ਪ੍ਰਹਿਲਾਦ ਜੈਸਾ, ਜੇ ਸਾਡੇ ਹਿਰਦੇ ਅੰਦਰ ਐਸੀ ਭਾਵਨਾ ਨਹੀਂ ਦਰੋਪਦੀ ਜੈਸੀ ਜਾਂ ਸੁਧਾਮੇ ਜੈਸੀ, ਅਸੀਂ ਆਪਦੇ ਬਾਲ ਸਖਾਈ ਮਿੱਤਰ ਨਹੀਂ, ਜੇ ਸਾਡੇ ਵਿੱਚ ਹੋਰ ਕੋਈ ਵੀ ਸਿਫਤ ਕੋਈ ਵੀ ਗੁਣ ਨਹੀਂ, ਫਿਰ ਅਸੀਂ ਪਾਪੀ ਤਾਂ ਹੋ ਹੀ ਸਕਦੇ ਹਾਂ ਨਾ। ਆਪ ਤੇ ਪਾਪੀਆਂ ਦੀ ਵੀ ਪੈਜ ਰੱਖ ਦਿਓ। ਉਹ ਸਾਰਸੰਗ ਤੇ ਵਿਦਵਾਨ ਸਨ, ਪੰਡਿਤ ਸਨ, ਇਹਨਾਂ ਨੂੰ ਬੇਨਤੀ ਕਰਨ ਦੀ ਫਰਿਆਦ ਕਰਨ ਦੀ ਜਾਚ ਆਉਂਦੀ ਸੀ, ਹੁਣ ਆਜਿਜ਼ ਹੋ ਕੇ ਅਰਦਾਸਾਂ ਬੇਨਤੀਆਂ ਤਰਲੇ ਕਰ ਰਹੇ ਨੇ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਯੁਗ ਹੋਏ, ਰੱਖੋ ਦਾ ਪਾਠ ਕੀ ਲਾਜ, ਰੱਖੀ ਸਤਿਗੁਰ ਜੀ ਪੈਜ ਨਾਮ ਆਪਣੇ ਨੀ, ਰੱਖੀ ਸਤਿਗੁਰ ਜੀ ਪੈਜ ਨਾਮ ਆਪਣੇ ਨੀ, ਰੱਖੀ ਸਤਿਗੁਰ ਜੀ ਪੈਜ ਨਾਮ ਆਪਣੇ, ਰੱਖੀ ਸਤਿਗੁਰ ਜੀ ਪੈਜ ਨਾਮ ਆਪਣੇ ਨੀ, ਪੈਜ ਨਾਮ ਨਾਮ ਆਪਣੇ ਨੀ, ਨਾਮ ਆਪਣੇ ਨੀ, ਪੈਜ ਨਾਮ
ਰੱਥੀ ਸਤਿਗੁਰ ਜੀ ਪਹਿਰ ਨਾਮ ਆਪਣੇ ਜੋ ਸਰਨ ਆਵੇ ਤੇ ਸਕੰਠ ਲਾਵੇ ਇਹ ਬਿਰਦ ਸੁਆਮੀ ਸੰਦਤ ਇਹ ਗੁਰੂ ਦਾ ਬਿਰਦ ਹੈ। ਪੂਰੀ ਤਵੱਜੋ ਦੇ ਕੇ ਸਾਹਿਬ ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਹਨਾਂ ਦੀ ਅਰਦਾਸ ਇਹਨਾਂ ਦੀ ਫਰਿਆਦ ਸੁਣੀ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹ ਨਹੀਂ ਕਿਹਾ ਵੀ ਖਤਰਾ ਹੋਵੇਗਾ ਤੁਹਾਡੇ ਧਰਮ ਨੂੰ, ਅਸੀਂ ਤਾਂ ਤਿਲਕ ਨਹੀਂ ਲਾਉਂਦੇ, ਅਸੀਂ ਤਾਂ ਜੰਜੂ ਨਹੀਂ ਪਾਉਂਦੇ, ਅਸੀਂ ਤਾਂ ਮੰਦਰਾਂ ਵਿੱਚ ਜਾ ਕੇ ਠਾਕਰ ਪੂਜਾ ਨਹੀਂ ਕਰਦੇ, ਸਾਡੇ ਤਾਂ ਸੰਗਤਾਂ ਵੀਰਾਂ ਘੱਤ ਕੇ ਆ ਰਹੀਆਂ ਨੇ, ਸ਼ਿਵਾਲਕ ਦੀਆਂ ਪਹਾੜੀਆਂ ਇੱਕ ਪਾਸੇ ਦਰਿਆ ਸਤਲੁਜ ਦਾ ਨਿਰਮਲ ਜਲ ਬੜਾ ਰਮਣੀਕ ਵਾਤਾਵਰਣ, ਵੀਰਾਂ ਘੱਤ ਕੇ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ, ਸਾਡੇ ਪਾਸ 'ਤੇ ਮਾਇਆ ਦਾ ਮੀਂਹ ਵਰਸਦਾ, ਰੋਜ਼ਾਨਾ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਤਿਆਰ ਹੁੰਦੇ ਨੇ, ਸਾਡੇ ਧਰਮ ਨੂੰ ਤਾਂ ਕੋਈ ਖਤਰਾ ਨਹੀਂ। ਬਲਕਿ ਸਤਿਗੁਰੂ ਜੀ ਨੇ ਪੂਰੀ ਤਵੱਜੋ ਦੇ ਕੇ ਇਹਨਾਂ ਦੀ ਫਰਿਆਦ ਇਹਨਾਂ ਦੀ ਅਰਦਾਸ ਬੇਨਤੀ ਸੁਣੀ, ਸੁਣ ਕੇ ਗੰਭੀਰ ਹੋ ਗਏ, ਨੇਤਰ ਬੰਦ ਕਰ ਲਏ, ਕੁਝ ਸਮਾਂ ਬੈਠੇ ਰਹੇ, ਉਸੇ ਗੰਭੀਰ ਮੁਦਰਾ ਦੇ ਵਿੱਚ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਆ ਗਏ। ਪਿਤਾ ਜੀ ਉਹ ਆਪ ਇਤਨੇ ਗੰਭੀਰ ਕਿਉਂ ਬੈਠੇ ਹੋ, ਆ ਜਿਹੜੇ ਸਾਹਮਣੇ ਖੜੇ ਨੇ ਕੌਣ ਨੇ, ਚਿਹਰੇ ਇਹਨਾਂ ਨੇ ਮੁਰਝਾਏ ਨੇ, ਬੁੱਲਾਂ 'ਤੇ ਸਿੱਕਰੀ ਆਈ ਹੈ, ਇਹਨਾਂ ਨੇ ਮੂੰਹ ਵਿੱਚ ਘਾਹ ਕਿਉਂ ਲਿਆ ਹੈ, ਇਹ ਘਾਹ 'ਤੇ ਬੰਦਿਆਂ ਦੀ ਖੁਰਾਕ ਨਹੀਂ, ਇਹਨਾਂ ਦੇ ਨੇਤਰਾਂ ਵਿੱਚ ਆਂਸੂ ਕਿਉਂ ਨੇ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੇ ਨੇਤਰ ਖੋਲ੍ਹੇ, ਪੁੱਤਰ ਜੀ ਉਹ ਕਸ਼ਮੀਰ ਦੇ ਪੰਡਿਤ ਨੇ, ਇਹ ਆਏ ਨੇ ਗੁਰੂ ਨਾਨਕ ਦੇ ਦਰ 'ਤੇ, ਇਹਨਾਂ ਦੇ ਧਰਮ ਨੂੰ ਖਤਰਾ ਹੈ, ਇਹਨਾਂ ਦੀ ਹਿੰਦੂ ਸੰਸਕ੍ਰਿਤੀ ਇਹਨਾਂ ਦੇ ਹਿੰਦੂ ਸੱਭਿਆਚਾਰ ਨੂੰ ਖਤਰਾ ਹੈ। ਔਰੰਗਜ਼ੇਬ ਜ਼ਬਰਦਸਤੀ ਇਹਨਾਂ ਨੇ ਉਹਨਾਂ ਦੇ ਧਰਮ ਤੋਂ ਪਤਿਤ ਕਰ ਰਿਹਾ, ਇਹਨਾਂ ਦੇ ਧਰਮ ਦਾ ਬੇੜਾ ਰੁੜਿਆ ਜਾ ਰਿਹਾ, ਇਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ, ਇਸ ਗੱਲ ਦਾ ਫਿਕਰ ਹੈ ਕਿ ਸਾਡਾ ਧਰਮ ਸਲਾਮਤ ਰਹਿ ਸਕੇ, ਸਾਡੇ ਧਰਮ ਦਾ ਬੇੜਾ ਕਿਸੇ ਬੰਨੇ ਜਾ ਲੱਗੇ, ਸਾਡੇ ਧਰਮ ਦੀ ਰੱਖਿਆ ਹੋ ਸਕੇ। ਇਹ ਗੁਰੂ ਨਾਨਕ ਦੇ ਦਰ 'ਤੇ ਆਏ ਨੇ, ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਬੇਨਤੀ ਕੀਤੀ, ਪਿਤਾ ਜੀ ਉਹ ਫਿਰ ਸਾਡਾ ਤਾਂ ਸੰਸਾਰ 'ਤੇ ਆਉਣ ਦਾ ਮਨੋਰਥ ਹੀ ਇਹ ਹੈ, ਅਸੀਂ ਤਾਂ ਆਏ ਹੀ ਧਰਮ ਦੀ ਰੱਖਿਆ ਵਾਸਤੇ ਹਾਂ, ਸਾਨੂੰ ਤਾਂ ਨਿਰੰਕਾਰ ਨੇ ਭੇਜਿਆ ਹੀ ਇਸ ਮਨੋਰਥ ਲਈ ਹੈ, ਧਰਮ ਹੇਤ ਗੁਰਦੇਵ ਪਠਾਏ, ਯਾਹੀ ਕਾਜ ਹਮ ਹੈ ਕਾਜ ਜਗਤ ਮੋਂ ਆਏ, ਧਰਮ ਹੇਤ ਗੁਰਦੇਵ ਪਠਾਏ। ਸਪੁੱਤਰ ਜੀ ਉਹਨਾਂ ਦੇ ਧਰਮ ਦੀ ਰੱਖਿਆ ਗੱਲੀ ਬਾਤੀ ਨਹੀਂ ਹੋਣੀ, ਕਿਸੇ ਮਹਾਨ ਆਤਮਾ ਨੂੰ ਆਪਣੇ ਪਵਿੱਤਰ ਸਰੀਰ ਦਾ ਬਲੀਦਾਨ ਦੇਣਾ ਪਵੇਗਾ। ਪਿਤਾ ਜੀ ਇਸ ਘੋਰ ਕਲੂ ਕਾਲ ਦੇ ਵਿੱਚ ਆਪਦੇ ਨਾਲੋਂ ਬਲਵਾਨ ਆਤਮਾ ਹੋਰ ਕਿਹੜੀ ਹੋ ਸਕਦੀ ਹੈ, ਆਪ ਹੀ ਕਿਰਪਾ ਕਰੋ ਇਹਨਾਂ ਦੀ ਬਾਂਹ ਫੜੋ,
ਇਹਨਾਂ ਦੇ ਧਰਮ ਦੀ ਰੱਖਿਆ ਹੋਣੀ ਚਾਹੀਦੀ ਹੈ। ਇੱਕਦਮ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਚਿਹਰਾ ਕਮਲ ਵਾਂਗ ਖਿੜ ਗਿਆ। ਪੁੱਤਰ ਜੀ ਉਹ ਬਸ ਸਾਡੀ ਗੰਭੀਰਤਾ ਦਾ ਕਾਰਨ ਇਹੋ ਹੀ ਸੀ, ਅਸੀਂ ਇਹੋ ਹੀ ਸੋਚ ਰਹੇ ਸੀ ਤੁਹਾਡੀ ਅਵਸਥਾ ਜੇ ਬਹੁਤ ਛੋਟੀ ਹੈ, ਜ਼ਿੰਮੇਵਾਰੀ ਦਾ ਭਾਰ ਹੈ ਬਹੁਤ ਵੱਡਾ, ਹੁਣ ਸਾਨੂੰ ਇਸ ਗੱਲ ਦਾ ਨਿਸ਼ਚਾ ਹੋ ਗਿਆ ਹੈ ਕਿ ਤੁਸੀਂ ਇਸ ਭਾਰ ਨੂੰ ਸੰਭਾਲਣ ਵਾਸਤੇ ਸਮਰੱਥ ਹੋ। ਸਾਰ ਤੰਗ ਤੋਂ ਕਸ਼ਮੀਰ ਦੇ ਪੰਡਤਾਂ ਨੂੰ ਸਤਿਗੁਰੂ ਜੀ ਨੇ ਕਹਿ ਦਿੱਤਾ ਵੀ ਜਾ ਕੇ ਦੱਸ ਦਿਓ ਕਸ਼ਮੀਰ ਦੇ ਗਵਰਨਰ ਅਫਗਾਨ ਖਾਂ ਨੂੰ ਕਿ ਸਾਡੇ ਰਹਿਬਰ ਨੇ ਗੁਰੂ ਤੇਗ ਬਹਾਦਰ ਜੀ ਉਹਨਾਂ ਨੇ ਸਾਡੀ ਬਾਂਹ ਫੜ ਲਈ ਹੈ, ਜੇ ਤੁਸੀਂ ਸਾਨੂੰ ਦੀਨ ਇਸਲਾਮ ਵਿੱਚ ਲਿਆਉਣਾ ਹੈ ਪਹਿਲਾਂ ਉਹਨਾਂ ਨੂੰ ਦੀਨ ਇਸਲਾਮ ਵਿੱਚ ਲੈ ਆਓ, ਅਸੀਂ ਆਪਣੇ ਆਪ ਹੀ ਸਾਰੇ ਮੁਸਲਮਾਨ ਬਣ ਜਾਵਾਂਗੇ। ਉਹ ਸਾਰੇ ਸੰਗਤ ਇਹਨਾਂ ਨੂੰ ਤਾਂ ਸਤਿਗੁਰੂ ਜੀ ਨੇ ਧੀਰਜ ਬਖਸ਼ ਦਿੱਤਾ ਪਰ ਸਿੱਖਾਂ ਦੇ ਵਿੱਚ ਸਨਾਟਾ ਛਾ ਗਿਆ, ਸਭਨਾਂ ਨੇ ਜਾਣ ਲਿਆ ਕਿ ਸਤਿਗੁਰੂ ਜੀ ਨੇ ਇਹਨਾਂ ਦੀ ਬਾਂਹ ਫੜ ਲਈ ਹੈ, ਇਹਨਾਂ ਦਾ ਬਿਰਧ ਹੈ, ਬਾਹੇ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜਾ ਹੈ ਬਾਹੇ ਨਾ ਛੋੜੀਏ। ਗੁਰੂ ਤੇਗ ਬਹਾਦਰ ਬੋਲਿਆ ਧਰ ਪਈ ਹੈ ਧਰਮ ਨਾ ਛੋੜੀਏ। ਫਿਰ ਸਾਰ ਸੰਗਤ ਆਪਾਂ ਅੱਗੇ ਵਿਸਥਾਰ ਨਹੀਂ ਕਰਨਾ, ਹੁਣ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਧਰਮ ਦੀ ਰੱਖਿਆ ਵਾਸਤੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਪਵਿੱਤਰ ਸਰੀਰ ਦਾ ਬਲੀਦਾਨ ਦਿੱਤਾ। ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਤਿਲਕ ਜੰਝੂ ਨੀ ਰਾਖੀ ਵਾਸਤੇ ਆਪਣਾ ਸਰੀਰ ਰੂਪੀ ਠੀਕ ਰਹਾ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਭੰਨ ਦਿੱਤਾ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀਕ ਰਿਹਾ। ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਅੱਗੇ ਫੁਰਮਾਨ ਕਰਨ ਕਿ ਉਹਨਾਂ ਜੈਸੀ ਕੁਰਬਾਨੀ ਕਰੀ ਨਾ ਕਿਨ ਹੋਵਾਂ, ਅੱਜ ਤੱਕ ਕਿਸੇ ਨੇ ਕੀਤੀ ਨਹੀਂ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਮੋ। ਉਹ ਸਾਰ ਸੰਗਤ ਦੇਖੋ ਦੇਵੀ ਦੇਵਤਿਆਂ ਦੀ ਆਰਾਧਨਾ ਤੇ ਉਹਨਾਂ ਕਸ਼ਮੀਰ ਦੇ ਪੰਡਤਾਂ ਨੇ ਪਹਿਲਾਂ ਕੀਤੀ ਸੀ, ਪਰ ਜਿਹੜੀ ਕਰੁਣਾ ਜਿਹੜੀ ਦਇਆ ਗੁਰੂ ਦੇ ਚਿੱਤ ਵਿੱਚ ਹੈ ਉਹ ਕਿਸੇ ਹੋਰ ਦੇ ਚਿੱਤ ਵਿੱਚ ਨਹੀਂ ਹੋ ਸਕਦੀ। ਆਮ ਬਿਨ ਕੀ ਸਦਰ ਮਿਟਤ ਕਰ ਆਮਲੀ ਖਾਏ, ਪਿਤਾ ਕਿਆ ਪਿਆਰ ਨਾ ਪਰੋਸੀ ਪਹਿ ਪਾਈ ਹੈ, ਸਾਗਰ ਕੀ ਨਿਧ ਕਤ ਪਾਈਏ ਤੇ ਪੋਖਰਸ ਹੈ, ਜਿਨ ਕਰ ਸਰ ਦੀਪ ਜੋਤ ਨਾ ਪੁਜਾਈ ਹੈ।
ਇੰਦਰ ਬਰਖਾ ਸਮਾਨ ਪੁੱਜਸ ਨਾ ਕੂਪ ਜਲ ਚੰਦਨ ਸੁਭਾਸ ਨਾ ਪਲਾਸ ਮਹਿਕਾਈਆ ਸ੍ਰੀ ਗੁਰੂ ਦਇਆਲ ਕੀ ਦਇਆ ਨਾ ਆਣ ਦੇਵ ਮੈਂ। ਭਾਈ ਸਾਹਿਬ ਜੀ ਨੇ ਪਹਿਲਾਂ ਕਈ ਇੱਕ ਦ੍ਰਿਸ਼ਟਾਂਤ ਦਿੱਤੇ ਨੇ ਵੀ ਜੇ ਕਿਸੇ ਦੇ ਮਨ ਵਿੱਚ ਸਧਰ ਹੋਵੇ ਨਾ, ਇੱਛਾ ਹੋਵੇ, ਕਿਸੇ ਨੂੰ ਸ਼ੌਕ ਹੋਵੇ ਅੰਬ ਖਾਣ ਦਾ, ਉਹ ਇਮਲੀ ਖਾ ਕੇ ਪੂਰਾ ਨਹੀਂ ਹੋ ਸਕਦਾ। ਜਿਹੜਾ ਪਿਆਰ ਪਿਤਾ ਦੇ ਪਾਸੋਂ ਪ੍ਰਾਪਤ ਹੁੰਦਾ ਉਹ ਕਿਸੇ ਪੜੋਸੀ ਕਿਸੇ ਗੁਆਂਢੀ ਦੇ ਪਾਸੋਂ ਨਹੀਂ ਮਿਲ ਸਕਦਾ। ਔਰ ਜਿਹੜੇ ਰਤਨ ਜਿਹੜੇ ਪਦਾਰਥ ਸਮੁੰਦਰ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ ਉਹ ਕਿਸੇ ਛੱਪੜ ਵਿੱਚੋਂ ਨਹੀਂ ਮਿਲ ਸਕਦੇ। ਜਿਹੜੀ ਰੋਸ਼ਨੀ ਜਿਹੜਾ ਪ੍ਰਕਾਸ਼ ਜਿਹੜਾ ਉਜਾਲਾ ਸੂਰਜ ਨੇ ਦੇਣਾ ਉਹ ਕੋਈ ਦੀਪ ਕੋ ਦੀਵਾ ਨਹੀਂ ਦੇ ਸਕਦਾ। ਇਸੇ ਤਰ੍ਹਾਂ ਬਨਸਪਤੀ ਨੂੰ ਹਰਿਆਵਲ ਜਿਹੜੀ ਬੱਦਲ ਨੇ ਦੇ ਦੇਣੀ ਹੈ ਨਾ ਮੀਂਹ ਬਰਸਾ ਕੇ, ਉਹ ਕੋਈ ਖੂਹ ਜੋੜ ਕੇ ਨਹੀਂ ਪ੍ਰਾਪਤ ਕੀਤੀ ਜਾ ਸਕਦੀ, ਜਾਂ ਟਿਊਬਵੈੱਲ ਚਲਾ ਕੇ ਸਾਰੀ ਬਨਸਪਤੀ ਨਹੀਂ ਸਿੰਜੀ ਜਾ ਸਕਦੀ। ਜਿਹੜੀ ਖੁਸ਼ਬੂ ਚੰਦਨ ਨੇ ਦੇ ਦੇਣੀ ਹੈ ਉਸਨੇ ਤਾਂ ਸਾਰੀ ਬਨਸਪਤੀ ਸੁਗੰਧਿਤ ਕਰ ਦੇਣੀ ਹੈ, ਕਿਉਂਕਿ ਚੰਦਨ ਕਾ ਬਿਰਵਾ ਭਲਾ ਵਿਹੜਿਓ ਢਾਕ ਪਲਾਸ, ਹੋਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਹਾਂ, ਜਿਹੜੀ ਖੁਸ਼ਬੂ ਚੰਦਨ ਦੇ ਪਾਸੋਂ ਮਿਲਣੀ ਹੈ ਉਹ ਕਿਸੇ ਢੱਕ ਪੜਾਹ ਦੇ ਫੁੱਲਾਂ ਦੇ ਪਾਸੋਂ ਨਹੀਂ ਮਿਲ ਸਕਦੀ। ਇਹ ਤਿਆਰ ਕੇ ਦ੍ਰਿਸ਼ਟਾਂਤ ਦੇ ਕੇ ਅਖੀਰ ਦੇ ਵਿੱਚ ਭਾਈ ਸਾਹਿਬ ਜੀ ਸਿੱਟਾ ਕੱਢਦੇ ਨੇ ਕਿ ਜਿਹੜੀ ਕਰੁਣਾ ਜਿਹੜੀ ਦਇਆ ਗੁਰੂ ਦੇ ਹਿਰਦੇ ਅੰਦਰ ਹੈ ਇਹ ਕਿਸੇ ਹੋਰ ਦੇਵੀ ਦੇਵਤੇ ਦੇ ਪਾਸ ਨਹੀਂ ਦੇਖੀ ਜਾ ਸਕਦੀ। ਸ੍ਰੀ ਗੁਰੂ ਦਇਆਲ ਕੀ ਦਇਆ ਨਾ ਆਣ ਦੇਵ ਮੈਂ, ਜਾਂ ਉਹ ਖੰਡ ਬ੍ਰਹਿਮੰਡ ਉਦੈ ਅਸਤ ਲੋਤਾਈ ਹੈ। ਆਓ ਸਾਰ ਸੰਗਤ ਮਾਨ ਕਾਰਨਾਮਾ ਅੰਜਾਮ ਦਿੱਤਾ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਅੱਜ ਦੇ ਦਿਨ ਧਰਮ ਦੀ ਰੱਖਿਆ ਵਾਸਤੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਆਪਣੇ ਪਵਿੱਤਰ ਸਰੀਰ ਦਾ ਬਲੀਦਾਨ ਦਿੱਤਾ। ਆਪ ਸਭਨਾਂ ਦੇ ਅਤਿਅੰਤ ਵੱਡੇ ਭਾਗ ਨੇ ਜੋ ਇਸ ਸਬੱਬ ਬਣਿਆ ਹੈ। ਆਪ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਨੂੰ ਉਹਨਾਂ ਦੇ ਕੀਤੇ ਉਪਕਾਰਾਂ ਨੂੰ ਯਾਦ ਕਰਨ ਵਾਸਤੇ ਇੱਥੇ ਸਤਿਗੁਰੂ ਜੀ ਦੀ ਚਰਨ ਸ਼ਰਨ ਵਿੱਚ ਇਕੱਤਰ ਹੋਏ ਹੋ। ਆਓ ਹੁਣ ਸਮਾਂ ਅੱਗੇ ਇਜਾਜ਼ਤ ਨਹੀਂ ਦੇ ਰਿਹਾ, ਸਭ ਗੁਰੂ ਮਾਈ ਭਾਈ ਸ੍ਰੀ ਅਨੰਦ ਸਾਹਿਬ ਔਰ ਗੁਰੂ ਸਤੋਤਰ ਦਾ ਗਾਇਨ ਕਰੋ, ਉਪਰੰਤ ਅਰਦਾਸ ਤੇ ਸਾਵਧਾਨ ਹੋਣਾ, ਗੁਰੂ ਮਹਾਰਾਜ ਦਾ ਹੁਕਮਨਾਮਾ ਸਰਵਣ ਕਰਨਾ, ਫਿਰ ਪੂਰੀ ਸਮਾਪਤੀ ਹੋਣ ਤੋਂ ਬਾਅਦ ਗੁਰੂ ਕਾ ਲੰਗਰ ਛੱਕ ਕੇ ਪ੍ਰੇਮ ਦੇ ਨਾਲ ਆਪਣੇ ਘਰਾਂ ਨੂੰ ਚਾਲੇ ਪਾਉਣੇ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਨੇ ਪਾਇਆ ਦੋ ਤੰਗਾ ਉਹ ਹਰੀ ਗੇਰਾ ਅਨਜ ਨੇ ਵਸਾਇਆ ਹਰ ਨਾਲ ਰਾਤੋਂ ਮਿਲਣ ਮੇਰੇ ਦੁੱਖ ਸਭ ਵਿਸਾਰਣਾ ਨਾਨਕ ਮਨ ਮੇਰੇ ਸਨਾਰਾ ਹਰਣਾਲੇ ਸਦਾ ਸਿਰਫ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਮੇਰਾ ਆਧਾਰੂ ਪਾਤ ਨਾਮ ਆਧਾਰ ਮੇਰਾ ਦਿਲ ਪਾਪ ਸਭ ਗਵਾਈਆ ਨਾਨਕ ਸੁਣੋ ਸਾਨੂੰ ਸ਼ਬਦ ਕਰੋ ਪਿਆਰੋ
ਬਾਗਣ ਸਮਾਰਿਆ ਅਣਦ ਸੁਣੋ ਵੜ ਭਾਗਿਓ ਸਗਲ ਮਨੋਰਥ ਪੂਰੇ ਅੰਤ ਸਾਧਨ ਭਏ ਸਰ ਤੇ ਪੂਰੇ ਗੁਰ ਤੇ ਜਾਣੀ ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਮੀਆਂ ਪੋ ਆਪਣੀ ਜੇ ਨੇੜੇ ਥੇ ਦੂਰ ਧਨ ਹੈ ਧਨ ਹੈ ਗੁਰੂ ਨਾਨਕ ਸਾਹਿਬ ਧਨ ਹੈ ਧਨ ਹੈ ਧਨ ਹੈ ਗੁਰੂ ਅੰਗਦ ਸਾਹਿਬ ਜੀ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਅਮਰਦਾਸ ਜੀ ਧਨ ਹੈ ਧਨ ਹੈ ਧਨ ਹੈ ਗੁਰੂ ਰਾਮਦਾਸ ਜੀ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਅਰਜਨ ਸਾਹਿਬ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਹਰਗੋਬਿੰਦ ਸਾਹਿਬ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਸ੍ਰੀ ਹਰ ਰਾਏ ਜੀ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਸ੍ਰੀ ਹਰਿਮਿਸ਼ਰ ਜੀ ਧਨ ਹੈ ਧਨ ਹੈ ਧਨ ਹੈ ਧਨ ਹੈ ਗੁਰੂ ਤੇਗ ਬਹਾਦਰ ਧਨ ਹੈ ਧਨ ਹੈ ਧਨ ਹੈ ਧਨ ਹੈ ਗੋਬਿੰਦ ਸਿੰਘ ਜੀ ਧਨ ਹੈ ਧਨ ਹੈ
ਧਨ ਹੈ ਧਨ ਹੈ ਧਨ ਹੈ ਮੇਰਾ ਪੰਥ ਖਾਲਸਾ ਧਨ ਹੈ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ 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 ਬੋ ਵਾਹਿਗੁਰੂ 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 ਬੋਲ ਵਾਹਿਗੁਰੂ ਬੋਲਖ ਦੇ ਨਾਡੋ ਵਾਹਿਗੁਰੂ ਬੋਲਖ ਦੇ ਨਾਡੋ ਪਿਆਰਿਆ ਤੇਰਾ ਪਿਆਰਾ ਲੱਗੇ ਨਾ ਬੋਲ ਪਿਆਰਿਆ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਕਿਛਨਾ ਲੱਗੇ ਨਾ ਬੋਲ ਪਿਆਰਿਆ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ ਬੋਲਖ ਦੇ ਨਾਡੋ ਵਾਹਿਗੁਰੂ ਬੋਲਖ ਦੇ ਨਾਡੋ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਾਰੀ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ ਆਪ ਸਭ ਗੁਰਮੁਖ ਮਾਈ ਭਾਈ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ। ਸਮਾਂ ਭਾਵੇਂ ਜ਼ਿਆਦਾ ਹੋ ਗਿਆ ਮੈਨੂੰ ਵੀ ਇਸ ਗੱਲ ਦਾ ਪਤਾ ਹੈ, ਪਰ ਕਿਉਂਕਿ ਇਹ ਛੁੱਟੀ ਦੇ ਦਿਨ ਨੇ ਇਸ ਕਰਕੇ, ਕਿਉਂਕਿ ਤੁਹਾਨੂੰ ਵੀ ਮਹਾਂਪੁਰਖਾਂ ਨੇ ਸੰਤ ਬਾਬਾ ਈਸ਼ਵਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਗੁਰਬਾਣੀ ਦੀਆਂ ਸਿੱਧੀਆਂ ਧਾਰਨਾ ਵਾਲੀ ਕੀਰਤਨ ਦੀ ਪਰੰਪਰਾ ਪ੍ਰਚਲਿਤ ਕੀਤੀ ਹੈ। ਤੁਹਾਡੇ ਇਸ ਇਲਾਕੇ ਦੇ ਵਿੱਚ ਸ਼ਾਇਦ ਘੱਟ ਹੀ ਧਾਰਨਾ ਵਾਲਾ ਕੀਰਤਨ ਹੋਇਆ ਹੋਵੇਗਾ। ਸੋ ਪਹਿਲਾਂ ਦੀਵਾਨ ਤੋਂ ਸੰਗਤ ਦੇ ਜਿਹੜੇ ਗੁਰਮੁਖਾਂ ਦੇ ਨਾਲ ਮੇਲ ਹੋਇਆ, ਪਤਾ ਲੱਗਿਆ ਕਿ ਰਾੜਾ ਸਾਹਿਬ ਦੇ ਆਸ ਪਾਸ ਦੇ ਗੁਰਮੁਖ ਮਾਈ ਭਾਈ ਕਾਫੀ ਪਰਿਵਾਰ ਇੱਥੇ ਰਹਿੰਦੇ ਨੇ। ਉਹ ਆਪ ਸਭਨਾਂ ਨੇ ਧਾਰਨਾ ਦੇ ਵਿੱਚ ਬੋਲ ਕੇ ਇਹ ਗੱਲ ਸਾਬਤ ਵੀ ਕਰ ਦਿੱਤੀ ਹੈ ਕਿ ਤੁਹਾਡੇ ਮਨਾਂ ਦੇ ਵਿੱਚ ਜੋ ਮਹਾਂਪੁਰਖਾਂ ਨੇ ਇਹ ਗੁਰਬਾਣੀ ਦੀਆਂ ਸਿੱਧੀਆਂ ਧਾਰਨਾ ਵਾਲਾ ਕੀਰਤਨ ਦੀ ਪਰੰਪਰਾ ਪ੍ਰਚਲਿਤ ਕੀਤੀ ਹੈ, ਜਾਂ ਫਿਰ ਜੋ ਉਹਨਾਂ ਮਹਾਂਪੁਰਖਾਂ ਦਾ ਰਸੂਖ ਸੀ ਉਸ ਇਲਾਕੇ ਦੇ ਵਿੱਚ, ਤੁਹਾਡੇ ਹਿਰਦੇ ਅੰਦਰ ਉਹਨਾਂ ਦੀ ਯਾਦ ਉਸੇ ਤਰ੍ਹਾਂ ਬਰਕਰਾਰ ਹੈ। ਤੁਸੀਂ ਬੜੇ ਪ੍ਰੇਮ ਦਾ ਸਬੂਤ ਦਿੱਤਾ ਹੈ, ਭਰਪੂਰ ਆਨੰਦ ਮਾਣਿਆ ਦਾਸਾਂ ਦੀ ਇਤਨੀ ਹਾਜ਼ਰੀ ਪ੍ਰਵਾਨ ਕਰਨੀ ਭੁੱਲਾਂ ਚੁੱਕਾਂ ਦੀ ਖੇਵਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿਰ ਦਾਸ ਜੀਉ ਪਿੰਡ ਸਭ ਮਾਤ।